नंगल तहसील के पिंड भिब्बर साहब का नौजवान बलजीत कुमार रोजी रोटी की भाल च कनेडा गया सी ता जो मेहनत मजदूरी करके पैसा कमा के परिवार की आर्थिक हालत को सुधारिया जा सके। परिवार तो मिली जानकारी अनुसार 10 महीने पहला वह पिंड भिब्बर साहब तो कनेडा गया सी। इत्थे बलजीत कुमार की सेहत अचानक बिगड़ गई जिस कारण वह घर विच बेहोश हो गया और उसकी मौत हो गई। जिस तो बाद अज बलजीत कुमार की लाश उसके पिंड पहुंची। उत्थे ही परिवार नाल दुख बढ़ाने लिए कैबिनेट मंत्री हरजोत बैंस भी मृतक के घर पहुंचे। मेरा नाम शेर सिंह जी। छोड़ जी शेर सिंह जी, की है सारा मामला, कितों गए सी, कितने रहने वाला है? बलजीत कुमार साडे पिंड भोर साहब का रहने वाला है तो साढ़े घर के नाल घर है। साढ़े पूरे परिवारिक रिलेशनशिप तो इन्हों मुंडा बहुत ही वधिया सिह चरण कमेटी का प्रधान था मुंडा जी। एक रुजगार की तलाश के विच ते कैनेडा गए जी। पहला बेटे की घरवाली गई, उस तो बाद आप गया, फिर बेटे लैके गया 4 महीने पहला नवंबर के गया, 10 महीने ने हो गए थे वैसे गए ना जी, नवंबर में लैके गया तो उत्थे जाके हार्ट अटैक ही होया जी बिल्कुल ना जी। तो थोड़ा पता ही है देखो थोड़े सामने ही है हूँ बे बच्चे बेरोजगार जाया करते बाहर कि लाशा आया कर दी तो कि थोड़ा पता सारा बगानी देसी कौन हों अपना तो इलाज हो सकता था जी। रुजगार गोरमेंट रुजगार दे तो कोई नहीं जा सकता बाहर जी, तो इतने सारे मतलब कि बसन तो इतने सारे इलाज भी हो सकता सारे अपना अपना बन उ कौन है जी बगाने देसा भी अपना सारे घर के थोड़ा पता सारे ये एक ही मुंडा है जी। हाँ जी इतने एक बच्चा है जी का नहीं आप तो दो परिवार दो भरा है जी तो ये एक इको बच्चा है जी का एक बच्चा ये भी 2 महीने रेंदे जी ये वापस चली है 22 तरीक की फ्लाइट है जी वापस जा ते चले जाने जे ना जावे तो इन 6 महीने दोबारा इन फिर पैसा भरना पड़ेगा। स्टीच चोपड़ा जी की है खर्च ना इथे सोर्स कन पहुंचे हो की गल है? बड़े दुख दे नाल कहना पै रहा जी पिंड भिब्बर साहब का नौजवान लड़का जिहड़ा रुजगार दे वास्ते बाहर गए सी कनेडा तो उत्थे इन्हां दी जिहड़ी डैथ हुई है। देखो रोज़गार कमाण वास्ते सानूं बहुत बहुत दूर जाना पैंदा है और जे इत्थे पंजाब दे विच रोज़गार दे साधन होण ते लोग बाहर ना जाण। सरकार तुहाडी है सरकार साडे मान साहब इस गल दे उपर बहुत जोर दे रहे है कि साडा जिहड़ा ब्रेन है बाहर जा ड्रेन हो रहा उहनूं असीं रोकीए। आईलैट्स दी बजाए लोग IAS PCS SCS ਇਦਾਂ ਦੀਆਂ ਡਿਗਰੀਆਂ ਕਰਨ ਔਰ ਪੰਜਾਬ ਦੇ ਵਿੱਚ ਹੀ ਇਹਨਾਂ ਨੂੰ ਰੁਜ਼ਗਾਰ ਮਿਲੇ। ਕਿੰਨੇ ਭਰਾ ਸੀ? ਦੋ ਭਰਾ ਨੇ ਜੀ, ਦੂਸਰਾ ਹਾਂ ਉਹ ਦੋ ਭਰਾ ਨੇ ਜੀ, ਉਹਦਾ ਇੱਕ ਬ੍ਰਦਰ ਹੋਰ ਹੈ ਇੱਥੇ ਮਨਜੀਤ ਅਤੇ ਇੱਕ ਇਹ ਹੈ ਜੀ, ਉਹਦਾ ਅੱਗੇ ਇੱਕ ਬੇਟਾ ਹੈ, ਇੱਕ ਬੇਟਾ ਹੈ 4.5 ਸਾਲ ਦਾ ਅਤੇ ਅੱਗੇ ਵੀ ਸ਼ਾਇਦ ਜੋ ਵੀ ਹੈ ਕਹਿਣ ਦਾ ਮਤਲਬ ਬਹੁਤ ਮਾੜਾ ਹੋਇਆ। ਘਰ ਦੇ ਹਾਲਾਤ ਵੀ ਇੱਦਾਂ ਦੇ ਹੀ ਹੈ ਅਤੇ ਅਸੀਂ ਸਰਕਾਰ ਨੂੰ ਵੀ ਮਤਲਬ ਸਰਕਾਰ ਸਾਡੀ ਕਰ ਹੀ ਰਹੀ ਹੈ ਇਸ ਚੀਜ਼ 'ਤੇ ਜ਼ੋਰ ਦੇ ਰਹੀ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਦੇ ਸਾਧਨ ਹੋਣ। ਸਾਡੇ ਕੈਬਨਿਟ ਮੰਤਰੀ ਐਡਵੋਕੇਟ ਹਰਜੋਤ ਸਿੰਘ ਜੀ ਵੀ ਕੱਲ੍ਹ ਇੱਥੇ ਅਫਸੋਸ ਕਰਕੇ ਗਏ ਹੈ, ਰਾਤ 9 ਵਜੇ ਤੱਕ ਇੱਥੇ ਰਹੇ ਹੈ, ਉਹ ਵੀ ਇਹਨਾਂ ਨੂੰ ਪੂਰਾ ਆਪਣਾ ਸਹਿਯੋਗ ਦੇਣ ਦਾ ਆਸ਼ਵਾਸਨ ਦੇ ਕੇ ਗਏ ਹੈ। ਬਾਕੀ ਦੁੱਖ ਦੀ ਘੜੀ ਦੇ ਵਿੱਚ ਪੂਰੇ ਪਿੰਡ ਵਾਸੀ ਨਗਰ ਵਾਸੀ ਸਭ ਅਸੀਂ ਇਹਨਾਂ ਦੇ ਨਾਲ ਹੈ ਜੀ। ਕਿਆ ਨਾਮ ਹੈ ਜੀ? ਹਾਂਜੀ ਰਾਮ ਕੁਮਾਰ ਸੋਹਰ ਜੀ। ਬੜੀ ਦੁੱਖਦਾਇਕ ਖਬਰ ਜਿਹੜੀ ਆਈ ਹੈ, ਕੀ ਹੈ ਸਾਰਾ, ਕਿੱਥੇ ਗਿਆ? ਬਸ ਜੀ ਬੜੀ ਸੀਗਾ, ਇਹਨੂੰ ਗਏ ਨੂੰ ਬੇਟੇ ਨੂੰ ਤਾਂ ਇਹਦੀ ਡੈਥ ਹੋਈ ਹੈ, 10 ਮਹੀਨੇ ਹੋਏ ਇਹਨੂੰ ਗਏ ਨੂੰ ਅਤੇ ਇਹਦੀ ਜਿਹੜੀ ਮਿਸੇ ਸੀਗੀ ਉਹਨੂੰ ਜਿਹੜੀ ਹੈ ਆਪਣਾ 1 ਸਾਲ 10 ਮਹੀਨੇ ਹੋ ਗਏ। ਕਿਹੜੀ ਜਗ੍ਹਾ ਗਏ? ਇਹ ਕੈਨੇਡਾ ਗਏ ਸੀਗੇ। ਇਹਨਾਂ ਨੂੰ ਅਟੈਕ ਹੋਇਆ ਸੀ, ਇਹਨਾਂ ਨੂੰ ਹਾਰਟ ਅਟੈਕ ਹੋ ਗਿਆ, ਛੋਟਾ ਬੱਚਾ ਸੀਗਾ ਉੱਥੇ ਕੋਲ 4 ਸਾਲ ਦਾ ਅਤੇ ਜਦੋਂ ਬਾਥਰੂਮ ਦੇ ਵਿੱਚੋਂ ਗਿਰ ਗਿਆ ਅਤੇ ਬੱਚਾ ਦੇਖਣ ਲੱਗੇ ਵੀ ਕਿਆ ਹੋ ਗਿਆ ਅਤੇ ਬੱਚਾ ਵੀ ਡਰ ਕੇ ਬੱਚਾ ਸੋਚਦਾ ਕਿ ਪਾਪਾ ਸੌ ਗਏ। ਜਦੋਂ ਨੂੰ ਜਦੋਂ ਉਹਦੀ ਮਿਸੇਜ ਆਈ ਜਿਹੜੀ ਆ ਉਹਦੀ ਏਜ ਜਿਹੜੀ 31 ਸਾਲ ਦੀ ਆ, ਉਹ ਉੱਥੇ ਟ੍ਰੇਨਿੰਗ ਕਰਦੀ ਸੀਗੀ ਅਤੇ ਉਹਨੂੰ ਆ ਕੇ ਦੇਖਿਆ, ਉਹਨੂੰ ਦੱਸਿਆ ਵੀ ਪਾਪਾ ਜਿਹੜੇ ਆਪਣਾ ਵੀ ਸੌ ਗਏ, ਇੰਗਲਿਸ਼ 'ਚ ਬੋਲਿਆ ਉਹ, ਅਤੇ ਜਦ ਦੇਖਿਆ ਤਾਂ ਉਹਦੀ ਹਾਲਤ ਸੀਰੀਅਸ ਸੀਗੀ। ਦੂਸਰੀ ਲੱਗ ਗਈ ਸੀ ਉੱਥੇ? ਇਹ ਹਾਂਜੀ ਹਾਂ ਪ੍ਰਾਈਵੇਟ ਕੰਮ ਕਰਦਾ ਸੀਗਾ। ਲੱਗਦਾ ਨਹੀਂ ਜਦੋਂ ਅਸੀਂ ਬਹੁਤ ਕਮਾਉਣ ਲਈ ਬਾਹਰ ਜਾਂਦੇ ਹਾਂ ਇੱਦਾਂ ਜੋ ਲਾਸ਼ ਆਉਂਦੀ, ਕੀ ਹਾਲ ਕਰਦੇ ਦਾ ਹੁੰਦਾ ਬੱਚੇ ਕਮਾਉਣ ਲਈ? ਬਹੁਤ ਬਹੁਤ ਦੁੱਖਦਾਇਕ ਜੀ, ਪਰ ਇਲਾਕੇ ਨੂੰ ਜੀ ਇਹ ਤਾਂ ਜਿਹੜੀ ਆ ਬੜੀ ਦਰਦਨਾਕ ਜਿਹੜੀ ਆ ਮੌਤ ਹੋਈ ਆ। ਬੜੇ ਇਹਨਾਂ ਨੇ ਗਰੀਬੀ ਦੇ ਦਿਨ ਦੇਖੇ ਆ, ਅੱਜ ਇਹਨਾਂ ਬੱਚਿਆਂ ਨੇ ਇੰਨੀ ਮਿਹਨਤ ਕੀਤੀ ਆ ਕਿ ਇਹਨਾਂ ਨੇ ਬੜੇ ਸਮਾਜ ਸੇਵਕ ਬਹੁਤ ਹੈ ਜੀ ਇਹ। ਕੀ ਕਾਰਨ ਲੋਕ ਬਾਹਰ ਨੂੰ ਭੱਜ ਰਹੇ ਬੋਲ ਆ ਰਹੀਆਂ ਕਿ ਸਰਕਾਰ? ਬਹੁਤ ਬਹੁਤ, ਮੈਂ ਤਾਂ ਇਹ ਕਹੂੰਗਾ ਜੀ, ਵੀਡੀਓ ਵੀ ਪੈ ਰਹੇ, ਸਭ ਕੁਝ ਪੈ ਰਹੇ ਵੀ ਲੋਕਾਂ ਨੂੰ ਇੱਥੇ ਥੋੜ੍ਹੀ ਖਾ ਲਓ, ਬਾਹਰ ਨਹੀਂ ਜਾਣਾ ਚਾਹੀਦਾ। ਆਪਣੇ ਹਿੰਦੁਸਤਾਨ 'ਚ ਜਿਹੜਾ ਕਿ ਇੱਥੇ ਸਭ ਕੁਝ ਹੈਗਾ, ਉੱਥੇ ਜਾ ਕੇ ਪਰੇਸ਼ਾਨੀਆਂ ਹੋ ਰਹੀਆਂ, ਅਸੀਂ ਵੀਡੀਓ ਵੀ ਦੇਖ ਰਹੇ ਹਾਂ, ਬਹੁਤ ਪਾਈਆਂ ਸੰਸਥਾ ਨੇ ਕਿ ਬੱਚੇ ਜਾ ਰਹੇ ਉੱਥੇ ਜਾ ਕੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਬੇਰੁਜ਼ਗਾਰੀ ਬਹੁਤ ਹੈ ਉੱਥੇ ਆਪਣਾ,
ਤੇ ਮੈਂ ਹਾਂ ਅਗਰ ਘਰ 'ਚ ਹੁੰਦੇ ਤਾਂ ਇਲਾਜ ਉੱਥੇ ਆਪਣਾ ਵੀ ਕੌਣ ਹੈ ਜੀ ਆਪਣਾ ਉੱਥੇ ਇਲਾਜ ਕਰਾਉਣਾ ਵੀ ਕੋਈ ਸੌਖਾ ਨਹੀਂ ਹੈਗਾ ਜੀ ਇੰਨਾ ਪੈਸਾ ਨਹੀਂ ਹੈ ਕਿੱਥੋਂ ਕਰਨਾ ਜੀ ਪਹਿਲਾਂ ਹੀ ਇੱਥੋਂ ਕਰਜ਼ਾ ਚੱਕ ਕੇ ਗਾਇਬ ਹੁੰਦੇ ਜੀ ਆਪਣਾ ਅਤੇ ਪਹਿਲਾਂ ਉਹ ਭੇਜਿਆ ਜੀ ਅਤੇ ਬਹੁਤ ਦੁੱਖਦਾ ਜੀ ਮੇਰੇ ਤਾਂ ਮਾਲਕ ਅੱਗੇ ਹੀ ਹੈ ਵੀ ਇਹਨਾਂ ਨੂੰ ਆਪਣੇ ਚਰਨਾਂ 'ਚ ਹੋਵੇ ਭਾਣਾ ਮਿਲਣ ਦੇ ਹੋਵੇ ਅਤੇ ਜਨਮ ਮੁਝ ਤੋਂ ਛੁਟਕਾਰਾ ਮਿਲੇ ਮੋਕਸ਼ ਦੀ ਜੁਨੀ ਪ੍ਰਾਪਤ ਹੋਵੇ। ਨੰਗਲ ਤੋਂ ਸੰਦੀਪ ਸ਼ਰਮਾ ਦੀ ਰਿਪੋਰਟ, ਸਕਾਈ ਨਿਊਜ਼ ਪੰਜਾਬ। ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਚ ਕਲੇਸ਼, ਜਾਦੂ ਟੋਣਾ, ਕੀਤਾ ਕਿਰਾਇਆ, ਗੁੱਸੇ ਨੂੰ ਮਨਾਉਣਾ, ਪ੍ਰੇਮੀ ਪ੍ਰੇਮਿਕਾ ਪਤੀ ਪਤਨੀ ਨੂੰ ਵਸ਼ ਕਰਵਾਓ, ਤੁਹਾਡੀ ਹਰ ਸਮੱਸਿਆ ਦਾ ਪੱਕਾ ਹੱਲ ਘਰ ਬੈਠੇ। ਵਸ਼ੀਕਰਨ ਤੇ ਮੁਟਕਰਨੀ ਦੇ ਸੁਪਰ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ ਬਾਬਾ ਖਾਨ ਜੀ ਨੂੰ ਹੁਣੇ ਫੋਨ ਕਰੋ। ਮੋਬਾਈਲ ਨੰਬਰ 9815156151।